रविवार के दिन किसी के घर की दीवार पर कार्यवाही करने आया नगर निगम के बिल्डिंग इंस्पेक्टर पूर्व मेयर के हाथों पिट गया। यही नहीं, अपने इलाके में एक घर पर कार्यवाही होती देख पूर्व मेयर ने बिल्डिंग इंस्पेक्टर को गालियां निकाल अपनी भड़ास पूरी की। अब इस पूरी घटना का वीडियो वायरल होने के बाद जहां बिल्डिंग इंस्पेक्टर ने पूर्व मेयर पर मामला दर्ज करवा दिया है, वहीं पूर्व मेयर भी उसके खिलाफ कोर्ट में जाने की बात कह रहा है। जालंधर से वायरल हुई इस वीडियो में जो इंसान पिट रहा है उसका नाम है दिनेश जोशी, जो कि निगम में एक बिल्डिंग इंस्पेक्टर है, जबकि जो बुजुर्ग इंसान इसे पीट रहा है उसका नाम है सुरेश सहगल, जो जालंधर के पूर्व मेयर रह चुके हैं। यह घटना कल की है जब बिल्डिंग इंस्पेक्टर दिनेश जोशी जालंधर के वार्ड नंबर 54 के शिवराजगढ़ में रहने वाले सुलक्षण शर्मा के घर की दीवार गिराने की कार्यवाही करने उसके घर पहुंचा। इसी बीच अपने साथ गलत होता देख सुलक्षण के परिवार वाले अपने इलाके से पूर्व मेयर सुरेश सहगल को बुला लाए। पूरी घटना के दौरान सुरेश सहगल ने भी सुलक्षण के परिवार के साथ बिल्डिंग इंस्पेक्टर दिनेश जोशी का विरोध करने लगे। इसी बीच मामला बढ़ गया और सुरेश सहगल ने बिल्डिंग इंस्पेक्टर को गले से पकड़ कर उसकी धुनाई कर दी। यही नहीं, बिल्डिंग इंस्पेक्टर के साथ गाली गलौज भी कर दी। पूर्व मेयर सुरेश सहगल के अनुसार उन्हें कल अपने इलाके के रहने वाले सुलक्षण की पत्नी का फोन आया कि वो अपने घर की एक दीवार गिराकर उसे दोबारा बना रहे थे कि वहां बिल्डिंग इंस्पेक्टर आ गया और उसने उसके साथ गलत व्यवहार भी किया और उसने रिश्वत लेने के बावजूद और रिश्वत की मांग कर रहा है। जब इस बारे सुरेश सहगल ने इंस्पेक्टर से बात कर उसे कार्यवाही को रोकने के लिए कहा तो वह नहीं माना, जिस पर एक गरीब परिवार से नजायज होते देख उन्होंने इंस्पेक्टर को पकड़ कर समझाना चाहा। सुरेश सहगल के अनुसार अब उन्हें पता चला कि इंस्पेक्टर ने उनके खिलाफ मामला दर्ज कराया है तो वो भी अब बिल्डिंग इंस्पेक्टर पर बनती कार्यवाही करेंगे। इस पूरे मामले में बिल्डिंग इंस्पेक्टर दिनेश जोशी ने कहा कि सुलक्षण अपने इलाके में एक गैर कानूनी काम कर रहे थे, जिसके चलते उसे कई बार नोटिस भी भेजा गया,
पर उसने उसकी कोई परवाह नहीं की और कल जब उन्हें पता लगा कि रविवार होने के चलते बब्बू ने वहाँ काम शुरू करवा दिया है तो उसे तुरंत जाकर रोका गया। पर इसी बीच वहाँ पूर्व मेयर सुरेश सहगल आ गए और उनके साथ मारपीट की। उधर इस पूरे मामले में जब जलंधर नगर निगम के कमिश्नर दीपरवल लाखड़ा से बात की गई तो उन्होंने कहा कि मामला उनके ध्यान में आ चुका है और पूर्व मेयर बब्बू सहित चार लोगों पर मामला दर्ज करवा दिया गया है। मेरे पिता जी 40 साल इस इलाके के म्यूनसिपल कमिश्नर रहे, उस तो मेरे छोटे ब्रदर के मिसेज ओम म्यूनसिपल काउंसलर रही। ये जी जगह था इतने म्यूनसिपल कॉरपोरेशन अननेसैसरी इस पंडित परिवार को तंग कर रहा है, सिर्फ रिश्वतखोरी वजह ना कर रहा है। नानक शाह इट सी इस परिवार की 3 फुट की सारी जगह हैगी है, वो अगे ढा के जी है बना रहे हैं, उन्होंने पैसा मंगते हैं जबकि उन्होंने समर्था है नहीं। इस ब्राह्मण परिवार से रोज तंग करते हैं, उस तो बाद जो पैसे नहीं दिते इस परिवार ने तो इन्होंने चुके नोटिस कटता। पैसे कौन मंगना है मेरे को नहीं, इस पंडित परिवार को जिन्हें किया है कि दिनेश जोशी जोड़ा है इंस्पैक्टर कहता उपर पैसे पहुँचाने हैं जी, पैसे दो जो नहीं तुम पूरे दे सकते 10,000 तक मैं कम से कम तुम दे दौ ताकि मैं थोड़ा लेंटर शाम तक पवा के जाऊंगा। अच्छा छुट्टी का दिन बिल्कुल नहीं कॉर्पोरे जिथे मैं थानू क्लीयर करना चाहना है जिथे खड़े हैं म्यूनसिपल कॉरपोरेशन का पार्क है, आसे पासे सारी साड़ी रेजिडेंशियल एरिया है, कमर्शियल एरिया है, ये कोई इंटरफेरेंस नहीं हैगी ना पंडित परिवार की ना म्यूनसिपल कॉरपोरेशन की। कोई आर्डर नहीं जी, इन्होंने 72 घंटे का नोटिस दिता सी, इस पंडित परिवार ने हुणे डॉक्यूमेंट दिखाए है थ्रू लीगल, इन्हों का रिप्लाई देता कम से कम जब रिप्लाई थानू आ गई है, अज छुट्टी वाले दिन थोड़ा इतने इलाके के आना नहीं बनता, यह प्रूव करता कि यह भ्रष्टाचारी साबित हो गए हैं, पैसा ना देने की वजह नाल गरीब परिवार ब्राह्मण परिवार को तंग कर रहे हैं। ਕੀ ਨਾਮ ਆਪਣਾ? ਮੇਰਾ ਨਾਮ ਸੁਲਕਸ਼ਨ ਸ਼ਰਮਾ ਵਾ। ਕਿੱਥੇ ਰਹਿੰਦੇ ਭਾਜੀ? ਮੈਂ ਇੱਥੇ ਆਹੀ ਮਕਾਨ 'ਚ ਰਹਿੰਦਾ ਹੈਗਾ, 112 ਸ਼ਿਵਰਾਜਗੜ੍ਹ 'ਚ। ਮੈਂ ਘਰ ਨਹੀਂ ਸੀਗਾ, ਮੇਰੀ ਵਾਈਫ ਇਕੱਲੀ ਸੀਗੀ ਅਤੇ ਘਰ ਮਿਸਤਰੀ ਲੱਗੇ ਹੋਏ ਸੀਗੇ। ਠੀਕ ਹੈ, ਪਹਿਲੇ ਇਹਨਾਂ ਦਾ ਕਾਰਪੋਰੇਸ਼ਨ ਦਾ ਇੱਕ ਨੋਟਿਸ ਆਇਆ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਰਿਪਲਾਈ ਕਰੋ ਤੁਸੀਂ ਕਿਉਂ ਪਾ ਰਹੇ। ਆਪਾਂ ਸਾਰੇ ਪ੍ਰੂਫ ਕੋਰਟ ਦੇ ਆਰਡਰ ਆਪਣੇ ਰਜਿਸਟਰੀ
ਬਕਾਇਦਾ ਕਾਰਪੋਰੇਸ਼ਨ ਦਾ ਫੀਲਡ ਬੁੱਕ ਦਾ ਰਿਕਾਰਡ ਕਿ ਇੱਥੇ ਕਾਰਪੋਰੇਸ਼ਨ ਦੀ ਕੋਈ ਜਗ੍ਹਾ ਨਹੀਂ ਹੈਗੀ। ਮੈਂ ਪੂਰੇ ਦਸਤਾਵੇਜ਼ ਉੱਥੇ ਜਮ੍ਹਾਂ ਕਰਾ ਕੇ ਆਇਆ ਸੀਗਾ ਵੀ ਆਹ ਦੇਖ ਲਓ ਸਰ, ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਰਿਪੇਅਰ ਦਾ ਕੰਮ ਕਰਦੇ ਪਏ ਹਾਂ, ਨਾ ਕਿ ਕੋਈ ਆਪਾਂ ਕੋਈ ਕਬਜ਼ਾ ਕਰਦੇ ਪਏ। ਅਤੇ ਹਜੇ ਤੱਕ ਕੋਈ ਜਵਾਬ ਨਹੀਂ ਆਇਆ। ਅੱਜ ਐਤਵਾਰ ਮੈਂ ਇਕੱਲਾ ਸੀਗਾ, ਮੇਰੀ ਵਾਈਫ ਇਕੱਲੀ ਸੀਗੀ ਅਤੇ ਮੈਂ ਬਾਹਰ ਸੀਗਾ। ਇੰਸਪੈਕਟਰ ਮੇਰੀ ਵਾਈਫ ਦੇ ਕੋਲ ਮੇਰੀ ਗੈਰ ਹਾਜ਼ਰੀ ਦੇ ਵਿੱਚ ਇੱਥੇ ਅੰਦਰ ਆਇਆ ਅਤੇ ਆ ਕੇ ਮੇਰੀ ਵਾਈਫ ਦੇ ਨਾਲ ਪੈਸਿਆਂ ਦੀ ਮੰਗ ਕੀਤੀ ਇਹਨੇ 10,000 ਰੁਪਏ ਦੀ। ਠੀਕ ਹੈ, ਇੰਸਪੈਕਟਰ ਕੌਣ ਹੈ, ਕੀ ਨਾਮ ਉਹਦਾ? ਉਹਦਾ ਨਾਮ ਹੈ ਜੀ ਦਿਨੇਸ਼ ਜੋਸ਼ੀ। ਅੱਛਾ, ਕਹਿੰਦਾ ਜੀ ਫਿਲਹਾਲ 10,000 ਰੁਪਇਆ ਦੇ ਦਿਓ, ਬਾਕੀ ਪੈਸੇ ਬਾਅਦ 'ਚ ਦੇ ਕਰ ਦਾਂਗੇ, ਹਜੇ ਉੱਪਰ ਤੱਕ ਪਹੁੰਚਾਣੇ ਪਤਾ ਨਹੀਂ। ਤੁਸੀਂ ਕੰਸਟਰਕਸ਼ਨ ਦਾ ਕੰਮ ਕਰ ਰਹੇ ਹੋ, ਸਰਕਾਰੀ ਜਗ੍ਹਾ ਜਾਂ ਤੁਹਾਡੀ ਆਪਣੀ ਜਗ੍ਹਾ? ਸਾਡੀ ਆਪਣੀ ਜਗ੍ਹਾ ਸਰ, ਸਾਡੇ ਕੋਲ ਕੋਰਟ ਦੇ ਆਰਡਰ ਹੈ, ਜੱਜ ਨੇ ਡਿਕਲੇਅਰ ਕੀਤਾ ਹੈ ਦਿਸ ਇਜ਼ ਅ ਪਾਰਟ ਐਂਡ ਪਾਰਸਲ ਆਫ EK 112। ਉਹ ਤਾਂ ਵੀ ਨਹੀਂ ਮੰਨਣ ਨੂੰ ਤਿਆਰ ਹੈਗੇ ਆ, ਇੰਸਪੈਕਟਰ ਜੱਜ ਤੋਂ ਵੀ ਉੱਤੇ ਹੋ ਗਏ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਪੈਸੇ ਖਾਣ ਦੇ ਮਾਰੇ ਫਿਰਦੇ ਫਿਰਦੇ 10,000 ਰੁਪਇਆ ਜਦੋਂ ਅਸੀਂ 10,000 ਰੁਪਇਆ ਕਿੱਥੋਂ ਦੇਣਾ? ਅਸੀਂ ਤਾਂ ਅੱਗੇ ਕੰਸਟਰਕਸ਼ਨ ਬੜੀ ਮੁਸ਼ਕਿਲ ਦੇ ਨਾਲ ਕਰਦੇ ਪਏ, ਪੈਸੇ ਉਧਾਰ ਫੜ ਕੇ ਆਪਣੇ ਜਨਾਨੀ ਦੇ ਗਹਿਣੇ ਰੱਖ ਕੇ ਮੈਂ ਕਰਜ਼ਾ ਚੱਕਿਆ ਹੈਗਾ, ਫਿਰ ਮੈਂ ਆਪਣੀ ਰਿਪੇਅਰ ਕਰਦਾ ਪਿਆ ਕਿਉਂਕਿ ਕਦੀ ਵੀ ਬਿਲਡਿੰਗ ਥੱਲੇ ਡਿੱਗ ਸਕਦੀ ਹੈਗੀ ਆ। ਬਹੁਤ ਸ਼ਿਕਾਇਤਾਂ ਕੀਤੀਆਂ, ਸ਼ਿਕਾਇਤਾਂ ਕਰਨ ਦੇ ਬਾਵਜੂਦ ਇਹਦੇ 'ਚ ਇੰਨਾ ਨਾ ਜਾਣੇ ਕਿਉਂ ਓਵਰ ਪ੍ਰਾਊਡ ਸੀਗਾ, ਹਾਈ ਲੈਵਲ 'ਤੇ ਹੋਈ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮੇਅਰ ਸਾਹਿਬ ਨੂੰ ਇਹ ਰਿਕੁਐਸਟ ਕਰੂੰਗਾ, ਮੇਅਰ ਸਾਹਿਬ ਤੁਸੀਂ ਵੀ ਮੇਰੇ ਸਾਥੀ ਰਹੇ ਹੋ, ਮੈਂ ਵੀ ਆਪਣੇ ਸਟੇਟਸ ਨੂੰ ਮੁੱਖ ਰੱਖਦਾ ਹੋਇਆ ਐਜ ਏ ਸਾਬਕਾ ਮੇਅਰ ਤੁਹਾਨੂੰ ਰਿਕੁਐਸਟ ਕਰਦਾ ਹੈਗਾ, ਇਹਦੀ ਪੂਰੀ ਛਾਣਬੀਨ ਕੀਤੀ ਜਾਵੇ। ਜਿਹੜੀ ਪ੍ਰਸ਼ਾਸਨ ਨੇ, ਪੁਲਿਸ ਵਾਲਿਆਂ ਨੇ ਵਿਦਆਊਟ ਐਨੀ ਇਨਵੈਸਟੀਗੇਟਿੰਗ ਮੇਰੇ 'ਤੇ FIR ਕੀਤੀ ਹੈ, ਉਹਦੀ ਮੈਂ ਸਖਤ ਵਿਰੋਧਤਾ ਕਰਦਾ ਹੈਗਾ। ਕਮ ਸੇ ਕਮ ਤੁਸੀਂ ਇੰਨਾ ਤਾਂ ਦੇਖ ਲਓ ਕਿ ਇਹ ਜਗ੍ਹਾ ਜਿਹੜੀ ਹੈਗੀ ਹੈ ਸਰਕਾਰੀ ਹੈ ਜਾਂ ਨਹੀਂ ਸਰਕਾਰੀ ਹੈਗੀ ਹੈ। ਹਾਂ, ਮੈਂ ਬੋਲਿਆ, ਭਾਵੁਕ ਹੋ ਗਏ ਐਜ ਏ ਸੀਨੀਅਰ ਸਿਟੀਜ਼ਨ। ਮੈਨੂੰ ਤਾਂ ਗੁੱਸਾ ਆਇਆ ਉਦੋਂ ਜਦੋਂ ਇਹਨੇ ਔਰਤ ਨੂੰ ਪੁਸ਼ ਕਰਕੇ ਕਿ 10,000 ਰੁਪਇਆ ਦਿੰਦੀ ਹੈ ਕਿ ਤੂੰ ਨਹੀਂ ਦਿੰਦੀ ਪਈ, ਉਹ ਮੈਂ ਗੁੱਸਾ ਆਇਆ। ਉਹਦੇ 'ਚ ਮੈਂ ਇਹਨੂੰ ਪੁਸ਼ ਕੀਤਾ, ਪੁੱਲ ਕੀਤਾ, ਇਹਦੇ ਕੱਪੜੇ ਬਣੈਣ ਤੋਂ ਰੋਕਿਆ 3 ਫੁੱਟ ਗਲੀ ਦੇ ਵਿੱਚ, ਕਿਉਂਕਿ ਇਹਨੇ ਅਪਸ਼ਬਦ ਮੈਨੂੰ ਵੀ ਮਿਸਬਿਹੇਵ ਮੇਰੇ ਨਾਲ ਵੀ ਕੀਤੀ ਹੈ। ਤਦ ਹੀ ਮੈਨੂੰ ਗੁੱਸਾ ਆਇਆ, ਮੈਂ ਤਦ ਹੀ ਭਾਵੁਕ ਹੋਇਆ, ਕੋਈ ਮੈਂ ਅਪਸ਼ਬਦ ਕੋਈ ਗਾਲੀ ਗਲੋਚ ਨਹੀਂ ਕੀਤਾ। ਮੈਂ ਤੁਹਾਡੇ ਮਾਧਿਅਮ ਤੋਂ ਚਾਹੁੰਦਾ ਕਿ ਇਹਦੀ ਫੁੱਲੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜਾ ਵੀ ਦੋਸ਼ੀ ਹੈ ਉਹਦੇ 'ਤੇ ਐਕਸ਼ਨ ਆਉਣਾ ਚਾਹੀਦਾ, ਨਹੀਂ ਤਾਂ ਮੈਂ ਤਾਂ ਲੀਗਲੀ ਕੋਰਟ ਦਾ ਦਰਵਾਜ਼ਾ ਖੜਕਾਊਂਗਾ ਹੀ ਕਿ ਨਗਰ ਨਿਗਮ ਮਾਲਕੀਏ ਸਾਬਤ ਕਰੇ। ਮੈਂ ਨਹੀਂ ਤਾਂ ਜਿਹੜਾ ਬ੍ਰਾਹਮਣ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਮੈਂ ਉਹਨਾਂ ਨਾਲ ਖੜਾ, ਮੈਂ ਆਪਣੇ ਇਲਾਕੇ ਦੇ ਨਾਲ ਖੜਾ, ਮੈਂ ਆਪਣੇ ਜਲੰਧਰ ਵਾਸੀਆਂ ਦੇ ਨਾਲ ਖੜਾ। ਸੈਗਰ ਸਾਹਿਬ, ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਕਹਿੰਦੇ ਕਿ ਇੰਸਪੈਕਟਰ ਨਾਲ ਧੱਕਾਸ਼ਾਹੀ ਹੋਈ ਹੈ, ਕੀ ਕਾਰਨ ਹੈ? ਮੈਂ ਸੁਰੇਸ਼ ਸਹਿਗਲ, ਸਾਬਕਾ ਮੇਅਰ ਨਗਰ ਨਿਗਮ ਜਲੰਧਰ, ਤੁਹਾਡੇ ਮਾਧਿਅਮ ਤੋਂ ਆਪਣੇ ਜਲੰਧਰ ਨਗਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਇਲਾਕੇ 'ਚ ਇੱਕ ਬ੍ਰਾਹਮਣ ਪਰਿਵਾਰ, ਗਰੀਬ ਪਰਿਵਾਰ ਰਹਿ ਰਿਹਾ ਹੈਗਾ, ਬਿਲਕੁਲ ਜਿੱਥੇ ਮੇਰੀ ਰਿਹਾਇਸ਼ ਹੈਗੀ ਭਗਤ ਸਿੰਘ ਚੌਂਕ ਮੁਹੱਲਾ ਸ਼ਿਵਰਾਜਗੜ੍ਹ, ਉਹਦੇ ਨਾਲ ਲੱਗਦੀ ਉਸ ਬ੍ਰਾਹਮਣ ਪਰਿਵਾਰ ਦੀ ਰਿਹਾਇਸ਼ ਹੈ। ਨਾਨਕ ਸ਼ਾਹੀ ਇੱਟ ਦੀ ਉਹਦੀ ਪੁਰਾਣੀ ਦੀਵਾਰ ਸੀਗੀ, ਉਹ ਗਿਰਨ ਕਰਕੇ ਕੁਛ ਉਹਨੂੰ ਖਤਰਾ ਮਹਿਸੂਸ ਹੋਇਆ, ਛੋਟੇ ਛੋਟੇ ਬੱਚੇ ਸੀ ਉਹਦੇ, ਉਹਨੇ ਜਦੋਂ ਬਣਾਉਣੀ ਸ਼ੁਰੂ ਕੀਤੀ, ਬਣਾਉਣ ਦੌਰਾਨ ਉਸ ਇਲਾਕੇ ਦਾ ਜਿਹੜਾ ਇੰਸਪੈਕਟਰ ਹੈ ਮਿਸਟਰ ਜੋਸ਼ੀ, ਉਹ ਆ ਜਾਂਦਾ, 5,000 ਰੁਪਇਆ ਇਹਨਾਂ ਕੋਲ ਲੈ ਜਾਂਦਾ, ਜਿਹੜਾ ਕਿ ਮੈਨੂੰ ਉਸ ਬ੍ਰਾਹਮਣ ਪਰਿਵਾਰ ਦੀ ਨੂੰਹ ਰਾਣੀ ਰਜਨੀ ਸ਼ਰਮਾ ਨੇ ਦੱਸਿਆ। ਜਦੋਂ ਕੱਲ੍ਹ ਇਹ ਕੰਸਟਰਕਸ਼ਨ ਕਰਦੇ ਸੀਗੇ, 3 ਫੁੱਟ ਬਾਈ 12 ਫੁੱਟ ਦੀ ਦੀਵਾਰ ਚੁੱਕ ਰਹੇ ਸੀਗੇ, ਇਹ ਬੰਦਾ ਫਿਰ ਉੱਥੇ ਆ ਜਾਂਦਾ, ਫਿਰ ਮੈਨੂੰ ਘਰ ਮੈਸੇਜ ਆਉਂਦਾ ਕਿ ਉਹ ਫਿਰ ਆ ਗਿਆ ਹੈਗਾ, 10,000 ਰੁਪਇਆ ਮੰਗਦਾ ਪਿਆ ਹੈਗਾ। ਮੈਂ ਕਿਹਾ ਇਹਨੂੰ ਰੋਕੀ, ਇਹਨੂੰ ਜਾਣ ਨਾ ਦੇਈਓ। ਸਾਡੇ ਮੁਹੱਲੇ ਦੇ ਪੁਰਾਣਾ ਇੰਟੀਰੀਅਰ ਏਰੀਆ, ਸਿਰਫ 3 ਫੁੱਟ ਚੌੜੀ ਉਹ ਗਲੀ ਹੈਗੀ ਹੈ ਜਿੱਥੇ ਮੈਂ ਇਮੀਜੀਏਟਲੀ ਉੱਥੇ ਪਹੁੰਚਦਾ। ਉਹ ਉਸ ਬ੍ਰਾਹਮਣ ਪਰਿਵਾਰ ਦੀ ਜਿਹੜੀ ਨੂੰਹ ਰਾਣੀ ਹੈ ਰਜਨੀ ਸ਼ਰਮਾ ਨਾਲ ਇਹ ਮਿਸਬਿਹੇਵ ਕਰਦਾ, ਮੇਰੇ ਸਾਹਮਣੇ ਉਹਨੂੰ ਧੱਕੇ ਮਾਰੇ ਕਿ 10,000 ਦਿੰਦੀ ਹੈ ਕਿ ਨਹੀਂ ਦਿੰਦੀ। ਉਹਨੇ ਜਦੋਂ ਕਿਹਾ ਕਿ ਮੇਰੀ ਮਜਬੂਰੀ ਹੈ, ਮੇਰੇ ਕੋਲ ਹਿੰਮਤ ਹੈ ਨਹੀਂ, ਮੈਂ ਨਹੀਂ ਦੇ ਸਕਦੀ, ਮੈਂ ਅੰਕਲ ਨੂੰ ਬੁਲਾ ਲਿਆ, ਤੂੰ ਹੁਣ ਜਾਈ ਨਾ, ਇੰਨੀ ਗੱਲ ਹੁੰਦੀ ਹੈ, ਮੈਂ ਉੱਥੇ ਪਹੁੰਚ ਜਾਂਦਾ ਹੈਗਾ। ਮੈਂ ਉਹਨੂੰ ਬਣੈਣ ਤੋਂ ਰੋਕਦਾ, ਬਣੈਣ ਪਕੜ ਕੇ ਪਹਿਲਾਂ ਮੈਂ ਠੋਡੀ ਨੂੰ ਉਹਦੀ ਹੱਥ ਲਾਉਂਦਾ ਜਿਹੜੀ ਵਾਇਲਟ ਹੋਈ ਹੈ, ਮੈਂ ਨਹੀਂ ਮੁੱਕਰਦਾ। ਠੀਕ ਹੈ, ਠੋਡੀ ਨੂੰ ਹੱਥ ਲਾਉਣਾ ਇਹ ਪਿਆਰ ਵੀ ਹੋ ਸਕਦਾ, ਗੁੱਸਾ ਵੀ ਹੋ ਸਕਦਾ ਵੈ। ਮੈਂ ਸੀਨੀਅਰ ਸਿਟੀਜ਼ਨ ਹਾਂ, ਮੈਂ ਸ਼ਹਿਰ ਦਾ ਸਾਬਕਾ ਮੇਅਰ ਰਿਹਾ,
मैं कब्जे तोड़े है ना कि कब्जे तोड़वाए है, जेड़ा मेरे ते वायरल करके एलीगेशन लगा रहे हैगे ने। मैं उनके काका इंस्पैक्टर ये शोभा नहीं तेन दिंदा, वो गरीब ब्राह्मण परिवार है, तू 5000 मोड़ दे, जद इहदा काम नहीं कीता 5 मोड़ दिओ, कोई गल नहीं साढ़े छिम्मत होगी असं बना लवेंगे। ये मैनू पता जगह इन्हें मालकी हैगी है, इस नगर निगम की कोई भी मालकी नहीं शो होंगी पई। मैं भी शहर का मेयर रहा, जगदंबे पार्क इत्थे बनवाया, ट्यूबवैल लगाया, सीसी फ्लोरिंग करवाई, तो कोई ऐसी गल नहीं, दुकाना बनिया हुई रहायश हुई हैगी है मेरे इलाके की। पिता जी मेरे 40 साल म्यूनसिपल कमिश्नर रहे, उस तो बाद मैं शहर का मेयर बनया, उस तो मेरे छोटे भरा इंद्र सिंह सहगल के घरों सुमन सहगल पार्षद बनी, कभी कोई ऐसी हलचल नहीं हुई। ना जाने इंस्पैक्टर नू किस तरह प्रभोग किया होया पोलीटिकली, जो पैसे की लालच, दो ही गल् हो सकती है। मैं तो कहना कि यह पैसे की लालच सी, क्योंकि छुट्टी वाले दिन ऐतवार आके थ्रैटिकली फोर्सेवली पैसा डिमांड करना ये कानून की बिल्कुल एक उलंघना हैगी है। ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਵੀਡੀਓ ਦੇ ਵਿੱਚ ਮਾਰਨ ਦਾ ਸੀਨ ਆ ਰਿਹਾ, ਉਸ ਤੋਂ ਭੱਦੀ ਭਾਸ਼ਾ ਪ੍ਰਯੋਗ ਕਰਨ ਦਾ ਵੀ, ਜਿੰਦੇ ਗਾਲ ਕੱਢਣ ਦਾ ਸੀ? ਨਹੀਂ, ਮੈਂ ਅਪਸ਼ਬਦ ਕੋਈ ਨਹੀਂ ਬੋਲਿਆ, ਅਪਸ਼ਬਦ ਨਹੀਂ ਬੋਲਿਆ, ਮੈਂ ਉਹਨੂੰ ਪੁਸ਼ ਕੀਤਾ, ਪੁੱਲ ਕੀਤਾ, ਉਹਨੂੰ ਰੋਕਿਆ। ਭੱਦੀ ਭਾਸ਼ਾ ਮੈਂ ਬਿਲਕੁਲ ਨਹੀਂ ਬੋਲੀ, ਉਹ ਵਾਇਰਲ 'ਚ ਤੁਸੀਂ ਬੇਸ਼ੱਕ ਚੈੱਕ ਕਰ ਲਓ। ਉਹਦੇ 'ਚ ਗਾਲ ਕੱਢਣ ਦਾ ਆ ਰਿਹਾ ਕਿ ਤੁਸੀਂ ਫੋਟੋ ਖਿੱਚੋ, ਇਸ ਦੀ ਗਾਲ ਕੱਢ ਕੇ ਗਿਆ ਇਹ ਵੀ? ਨਹੀਂ ਨਹੀਂ ਨਹੀਂ, ਮੈਂ ਇਹ ਜ਼ਰੂਰ ਕਿਹਾ ਕਿ ਨਗਰ ਨਿਗਮ ਦੇ ਵਿੱਚ ਜਿਹੜੇ ਭ੍ਰਿਸ਼ਟਾਚਾਰੀ ਅਫਸਰ ਹੈਗੇ ਨੇ, ਇਹਨਾਂ ਨੂੰ ਨੱਥ ਪਾਓ, ਇਹਨਾਂ ਨੇ ਸ਼ਹਿਰ ਦਾ ਬੇੜਾ ਗਰ ਕਰ ਦਿੱਤਾ ਹੈਗਾ। ਇਹ ਕੋਈ ਭੱਦੀ ਸ਼ਬਦ ਨਹੀਂ ਹੈਗਾ, ਬੇੜਾ ਗਰ ਕਹਿਣਾ ਇਹ ਭੱਦੀ ਸ਼ਬਦ ਨਹੀਂ ਕਹਿਲਾਉਂਦਾ। ਇਹਨਾਂ ਨੇ ਵਾਕਈ ਖਾ ਲਿਆ, ਸ਼ਹਿਰ ਨੂੰ ਲੁੱਟ ਕੇ ਖਾ ਲਿਆ ਹੈਗਾ। ਜਿੰਦੀ ਜ਼ਿਆਦੀ ਮਿਸਾਲ, ਉੱਥੇ ਪ੍ਰਤਾਪ ਬਾਗ ਜਿੱਥੇ ਕੱਲ੍ਹ ਇਹ ਘਟਨਾ ਹੋਈ ਹੈ, ਉੱਥੇ ਨੇ 2 ਮੰਜ਼ਿਲ ਵਾਲਾ ਐਂਟਰ ਪਵਾ ਤਾ, ਜਿਹੜੀ ਕਿ ਉੱਥੇ ਮੇਰਾ ਖਿਆਲ ਗੱਡੀ ਲਿਆਏ, ਓਪਨਲੀ ਉਹਨਾਂ ਨੇ ਲੈਂਟਰ ਪਾਇਆ। ਮੇਰੇ 5 ਪੀਰ ਚੌਂਕ 'ਚ ਡਾਕਟਰ ਬੌਰੀ ਦੀ ਦੁਕਾਨ ਹੈ, ਰਾਜਧਾਨੀ ਇਲੈਕਟ੍ਰੀਕਲ ਦੇ ਬਿਲਕੁਲ ਨਾਲ ਹੈ, ਉੱਥੇ ਇਹਨੇ 2 ਮੰਜ਼ਿਲਾਂ ਬਿਲਡਿੰਗ ਦਾ ਲੈਂਟਰ ਪਵਾ ਤਾ। ਅੱਡਾ ਹੁਸ਼ਿਆਰਪੁਰ 'ਚ ਹੈਪੀ ਜਿਹੜਾ ਇੱਕ ਹੈਗਾ, ਇੱਕ ਬਹੁਤ ਵੱਡਾ ਹੈ, ਬੜੇ ਉਹਨਾਂ 'ਤੇ ਕੇਸਿਸ ਹੈਗੇ ਨੇ, ਅਤੇ ਉਹਨਾਂ ਦਾ 3 ਮੰਜ਼ਿਲਾਂ ਬਿਲਡਿੰਗ ਲੈਂਟਰ ਪਵਾ ਤਾ। ਇਹ ਕਿੱਦਾਂ, ਕਿਹਦੀ ਬਲੈਸਿੰਗ ਨਾਲ ਪੈ ਰਿਹਾ ਹੈਗਾ, ਵਿਦ ਦਾ ਬਲੈਸਿੰਗ ਆਫ ਪੋਲੀਟੀਕਲ ਆਦਮੀ ਜਾਂ ਪੈਸੇ ਦੀ? ਮੈਂ ਤਾਂ ਰਿਸ਼ਵਤਖੋਰੀ 'ਤੇ ਹੀ ਦੋਸ਼ ਦਿੰਦਾ, ਰਿਸ਼ਵਤਖੋਰੀ ਹੋਈ ਹੈ, ਬੜੀ ਹਾਈ ਲੈਵਲ 'ਤੇ ਹੋਈ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮੇਅਰ ਸਾਹਿਬ ਨੂੰ ਇਹ ਰਿਕੁਐਸਟ ਕਰੂੰਗਾ, ਮੇਅਰ ਸਾਹਿਬ ਤੁਸੀਂ ਵੀ ਮੇਰੇ ਸਾਥੀ ਰਹੇ ਹੋ, ਮੈਂ ਵੀ ਆਪਣੇ ਸਟੇਟਸ ਨੂੰ ਮੁੱਖ ਰੱਖਦਾ ਹੋਇਆ ਐਜ ਏ ਸਾਬਕਾ ਮੇਅਰ ਤੁਹਾਨੂੰ ਰਿਕੁਐਸਟ ਕਰਦਾ ਹੈਗਾ, ਇਹਦੀ ਪੂਰੀ ਛਾਣਬੀਨ ਕੀਤੀ ਜਾਵੇ। ਜਿਹੜੀ ਪ੍ਰਸ਼ਾਸਨ ਨੇ, ਪੁਲਿਸ ਵਾਲਿਆਂ ਨੇ ਵਿਦਆਊਟ ਐਨੀ ਇਨਵੈਸਟੀਗੇਟਿੰਗ ਮੇਰੇ 'ਤੇ FIR ਕੀਤੀ ਹੈ, ਉਹਦੀ ਮੈਂ ਸਖਤ ਵਿਰੋਧਤਾ ਕਰਦਾ ਹੈਗਾ। ਕਮ ਸੇ ਕਮ ਤੁਸੀਂ ਇੰਨਾ ਤਾਂ ਦੇਖ ਲਓ ਕਿ ਇਹ ਜਗ੍ਹਾ ਜਿਹੜੀ ਹੈਗੀ ਹੈ ਸਰਕਾਰੀ ਹੈ ਜਾਂ ਨਹੀਂ ਸਰਕਾਰੀ ਹੈਗੀ ਹੈ। ਹਾਂ, ਮੈਂ ਬੋਲਿਆ, ਭਾਵੁਕ ਹੋ ਗਏ ਐਜ ਏ ਸੀਨੀਅਰ ਸਿਟੀਜ਼ਨ, ਮੈਨੂੰ ਤਾਂ ਗੁੱਸਾ ਆਇਆ ਉਦੋਂ ਜਦੋਂ ਇਹਨੇ ਔਰਤ ਨੂੰ ਪੁਸ਼ ਕਰਕੇ ਕਿ 10,000 ਰੁਪਇਆ ਦਿੰਦੀ ਹੈ ਕਿ ਤੂੰ ਨਹੀਂ ਦਿੰਦੀ ਪਈ, ਉਹ ਮੈਂ ਗੁੱਸਾ ਆਇਆ। ਉਹਦੇ 'ਚ ਮੈਂ ਇਹਨੂੰ ਪੁਸ਼ ਕੀਤਾ, ਪੁੱਲ ਕੀਤਾ, ਇਹਦੇ ਕੱਪੜੇ ਬਣੈਣ ਤੋਂ ਰੋਕਿਆ 3 ਫੁੱਟ ਗਲੀ ਦੇ ਵਿੱਚ, ਕਿਉਂਕਿ ਇਹਨੇ ਅਪਸ਼ਬਦ ਮੈਨੂੰ ਵੀ ਮਿਸਬੇ ਮੇਰੇ ਨਾਲ ਵੀ ਕੀਤੀ ਹੈ, ਤਦੇ ਮੈਨੂੰ ਗੁੱਸਾ ਆਇਆ, ਮੈਂ ਤਦੇ ਭਾਵੁਕ ਹੋਇਆ। ਕੋਈ ਮੈਂ ਅਪਸ਼ਬਦ, ਕੋਈ ਗਾਲੀ ਗਲੋਚ ਨਹੀਂ ਕੀਤਾ। ਮੈਂ ਤੁਹਾਡੇ ਮਾਧਿਅਮ ਤੋਂ ਚਾਹੁੰਦਾ ਕਿ ਇਹਦੀ ਫੁੱਲੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜਾ ਵੀ ਦੋਸ਼ੀ ਹੈ ਉਹਦੇ 'ਤੇ ਐਕਸ਼ਨ ਆਉਣਾ ਚਾਹੀਦਾ, ਨਹੀਂ ਤਾਂ ਮੈਂ ਤਾਂ ਲੀਗਲੀ ਕੋਰਟ ਦਾ ਦਰਵਾਜ਼ਾ ਖੜਕਾਊਂਗਾ ਹੀ ਕਿ ਨਗਰ ਨਿਗਮ ਮਾਲਕੀ ਸਾਬਤ ਕਰੇ। ਮੈਂ ਨਹੀਂ ਤਾਂ ਜਿਹੜਾ ਬ੍ਰਾਹਮਣ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਮੈਂ ਉਹਨਾਂ ਨਾਲ ਖੜ੍ਹਾ, ਮੈਂ ਆਪਣੇ ਇਲਾਕੇ ਦੇ ਨਾਲ ਖੜ੍ਹਾ, ਮੈਂ ਆਪਣੇ ਜਲੰਧਰ ਵਾਸੀਆਂ ਦੇ ਨਾਲ ਖੜ੍ਹਾ ਰਹੂੰਗਾ। ਸਹਿਗਲ ਸਾਹਿਬ, ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਕਹਿੰਦੇ ਆ ਕਿ ਇੰਸਪੈਕਟਰ ਨਾਲ ਧੱਕਾਸ਼ਾਹੀ ਹੋਈ ਹੈ, ਮਾਰਪੀਟ ਹੋਈ ਹੈ, ਕੀ ਕਾਰਨ ਹੈ? ਮੈਂ ਸੁਰੇਸ਼ ਸਹਿਗਲ, ਸਾਬਕਾ ਮੇਅਰ ਨਗਰ ਨਿਗਮ ਜਲੰਧਰ, ਤੁਹਾਡੇ ਮਾਧਿਅਮ ਤੋਂ ਆਪਣੇ ਜਲੰਧਰ ਨਗਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਇਲਾਕੇ 'ਚ ਇੱਕ ਬ੍ਰਾਹਮਣ ਪਰਿਵਾਰ, ਗਰੀਬ ਪਰਿਵਾਰ ਰਹਿ ਰਿਹਾ ਹੈਗਾ, ਬਿਲਕੁਲ ਜਿੱਥੇ ਮੇਰੀ ਰਹਿਸ਼ ਹੈਗੀ ਭਗਤ ਸਿੰਘ ਚੌਂਕ ਮੁਹੱਲਾ ਸ਼ਿਵਰਾਜਗੜ੍ਹ, ਉਹਦੇ ਨਾਲ ਲੱਗਦੀ ਉਸ ਬ੍ਰਾਹਮਣ ਪਰਿਵਾਰ ਦੀ ਰਹਿਸ਼ ਹੈ। ਨਾਨਕ ਸ਼ਾਹ ਇੱਟ ਦੀ ਉਹਦੀ ਪੁਰਾਣੀ ਦੀਵਾਰ ਸੀਗੀ, ਉਹ ਗਿਰਨ ਕਰਕੇ ਕੁਛ ਉਹਨੂੰ ਖਤਰਾ ਮਹਿਸੂਸ ਹੋਇਆ, ਛੋਟੇ ਛੋਟੇ ਬੱਚੇ ਸੀ ਉਹਦੇ, ਉਹਨੇ ਜਦੋਂ ਬਣਾਉਣੀ ਸ਼ੁਰੂ ਕੀਤੀ, ਬਣਾਉਣ ਦੌਰਾਨ ਉਸ ਇਲਾਕੇ ਦਾ ਜਿਹੜਾ ਇੰਸਪੈਕਟਰ ਹੈ ਮਿਸਟਰ ਜੋਸ਼ੀ, ਉਹ ਆ ਜਾਂਦਾ, 5,000 ਰੁਪਇਆ ਇਹਨਾਂ ਕੋਲ ਲੈ ਜਾਂਦਾ, ਜਿਹੜਾ ਕਿ ਮੈਨੂੰ ਉਸ ਬ੍ਰਾਹਮਣ ਪਰਿਵਾਰ ਦੀ ਨੂੰਹ ਰਾਣੀ ਰਜਨੀ ਸ਼ਰਮਾ ਨੇ ਦੱਸਿਆ। ਜਦੋਂ ਕੱਲ੍ਹ ਇਹ ਕੰਸਟਰਕਸ਼ਨ ਕਰਦੇ ਸੀਗੇ, 3 ਫੁੱਟ ਬਾਈ 12 ਫੁੱਟ ਦੀ ਦੀਵਾਰ ਚੁੱਕ ਰਹੇ ਸੀਗੇ,
ਇਹ ਬੰਦਾ ਫਿਰ ਉੱਥੇ ਆ ਜਾਂਦਾ। ਫਿਰ ਮੈਨੂੰ ਘਰ ਮੈਸੇਜ ਆਉਂਦਾ ਕਿ ਉਹ ਫਿਰ ਆ ਗਿਆ ਹੈਗਾ, 10,000 ਰੁਪਇਆ ਮੰਗਦਾ ਪਿਆ ਹੈਗਾ। ਮੈਂ ਕਿਹਾ ਇਹਨੂੰ ਰੋਕੀ, ਇਹਨੂੰ ਜਾਣ ਨਾ ਦੇਈਓ। ਸਾਡੇ ਮੁਹੱਲੇ ਦੇ ਪੁਰਾਣਾ ਇੰਟੀਰੀਅਰ ਏਰੀਆ, ਸਿਰਫ 3 ਫੁੱਟ ਚੌੜੀ ਉਹ ਗਲੀ ਹੈਗੀ ਹੈ ਜਿੱਥੇ ਮੈਂ ਇਮੀਡੀਏਟਲੀ ਉੱਥੇ ਪਹੁੰਚਦਾ। ਉਹ ਬ੍ਰਹਮਣ ਉਸ ਬ੍ਰਾਹਮਣ ਪਰਿਵਾਰ ਦੀ ਜਿਹੜੀ ਨੂੰਹ ਰਾਣੀ ਹੈ ਰਜਨੀ ਸ਼ਰਮਾ ਨਾਲ ਇਹ ਮਿਸਬਿਹੇਵ ਕਰਦਾ। ਮੇਰੇ ਸਾਹਮਣੇ ਉਹਨੂੰ ਧੱਕੇ ਮਾਰੇ ਕਿ 10,000 ਦਿੰਦੀ ਹੈ ਕਿ ਨਹੀਂ ਦਿੰਦੀ। ਉਹਨੇ ਜਦੋਂ ਕਿਹਾ ਕਿ ਮੇਰੀ ਮਜਬੂਰੀ ਹੈ, ਮੇਰੇ ਕੋਲ ਹਿੰਮਤ ਹੈ ਨਹੀਂ, ਮੈਂ ਨਹੀਂ ਦੇ ਸਕਦੀ, ਮੈਂ ਅੰਕਲ ਨੂੰ ਬੁਲਾ ਰਿਹਾ, ਤੂੰ ਜਾਈ ਨਾ। ਇੰਨੀ ਗੱਲ ਹੁੰਦੀ ਹੈ, ਮੈਂ ਉੱਥੇ ਪਹੁੰਚ ਜਾਂਦਾ ਹੈਗਾ। ਮੈਂ ਉਹਨੂੰ ਬਨੈਣ ਤੋਂ ਰੋਕਦਾ, ਬਨੈਣ ਪਕੜ ਕੇ ਪਹਿਲਾਂ ਮੈਂ ਠੋਡੀ ਨੂੰ ਉਹਦੀ ਹੱਥ ਲਾਉਂਦਾ ਜਿਹੜੀ ਵਾਇਲਟ ਹੋਈ ਹੈ। ਮੈਂ ਨਹੀਂ ਮੁੱਕਰਦਾ, ਠੀਕ ਹੈ ਠੋਡੀ ਨੂੰ ਹੱਥ ਲਾਉਣਾ, ਇਹ ਪਿਆਰ ਵੀ ਹੋ ਸਕਦਾ, ਗੁੱਸਾ ਵੀ ਹੋ ਸਕਦਾ ਵੈ। ਮੈਂ ਸੀਨੀਅਰ ਸਿਟੀਜ਼ਨ ਹਾਂ, ਮੈਂ ਸ਼ਹਿਰ ਦਾ ਸਾਬਕਾ ਮੇਅਰ ਰਿਹਾ, ਮੈਂ ਕਬਜ਼ੇ ਤੋੜੇ ਹੈ ਨਾ ਕਿ ਕਬਜ਼ੇ ਤੋੜਵਾਏ ਆ, ਜਿਹੜਾ ਮੇਰੇ 'ਤੇ ਵਾਇਰਲ ਕਰਕੇ ਐਲੀਗੇਸ਼ਨ ਲਗਾ ਰਹੇ ਹੈਗੇ ਨੇ। ਮੈਂ ਉਹਨੂੰ ਕਿਹਾ ਕਾਕਾ ਇੰਸਪੈਕਟਰ, ਇਹ ਸ਼ੋਭਾ ਨਹੀਂ ਤੈਨੂੰ ਦਿੰਦਾ, ਉਹ ਗਰੀਬ ਬ੍ਰਾਹਮਣ ਪਰਿਵਾਰ ਹੈ, ਤੂੰ 5,000 ਮੋੜ ਦੇ, ਜਦ ਇਹਦਾ ਕੰਮ ਨਹੀਂ ਕੀਤਾ 5 ਮੋੜ ਦਿਓ, ਕੋਈ ਗੱਲ ਨਹੀਂ, ਸਾਡੇ 'ਚ ਹਿੰਮਤ ਹੋਊਗੀ, ਅਸੀਂ ਬਣਾ ਲਵਾਂਗੇ। ਇਹ ਮੈਨੂੰ ਪਤਾ ਜਗ੍ਹਾ ਇਹਨਾਂ ਦੀ ਮਾਲਕੀ ਹੈਗੀ ਹੈ, ਇਹ 'ਚ ਨਗਰ ਨਿਗਮ ਦੀ ਕੋਈ ਵੀ ਮਾਲਕੀ ਨਹੀਂ ਸ਼ੋਅ ਹੁੰਦੀ ਪਈ। ਮੈਂ ਵੀ ਸ਼ਹਿਰ ਦਾ ਮੇਅਰ ਰਿਹਾ, ਜਗਦੰਬੇ ਪਾਰਕ ਇੱਥੇ ਬਣਵਾਇਆ, ਟਿਊਬਵੈੱਲ ਲਗਾਇਆ, CC ਫਲੋਰਿੰਗ ਕਰਵਾਈ, ਅਤੇ ਕੋਈ ਐਸੀ ਗੱਲ ਨਹੀਂ, ਦੁਕਾਨਾਂ ਬਣੀਆਂ ਹੋਈਆਂ, ਰਹਿਸ਼ ਹੋਈ ਹੈਗੀ ਆ ਮੇਰੇ ਇਲਾਕੇ ਦੀ। ਪਿਤਾ ਜੀ ਮੇਰੇ 40 ਸਾਲ ਮਿਊਂਸੀਪਲ ਕਮਿਸ਼ਨਰ ਰਹੇ, ਉਸ ਤੋਂ ਬਾਅਦ ਮੈਂ ਸ਼ਹਿਰ ਦਾ ਮੇਅਰ ਬਣਿਆ, ਉਹ ਤੋਂ ਮੇਰੇ ਛੋਟੇ ਭਰਾ ਇੰਦਰ ਸਿੰਘ ਸਹਿਗਲ ਦੇ ਘਰੋਂ ਸੁਮਨ ਸਹਿਗਲ ਪਾਰਸ਼ਦ ਬਣੀ। ਕਦੀ ਕੋਈ ਐਸੀ ਹਲਚਲ ਨਹੀਂ ਹੋਈ, ਨਾ ਜਾਣੇ ਇੰਸਪੈਕਟਰ ਨੂੰ ਕਿਸ ਤਰ੍ਹਾਂ ਪ੍ਰਵੋਕ ਕੀਤਾ ਹੋਇਆ ਸੀਗਾ ਪੋਲੀਟੀਕਲੀ ਜਾਂ ਉਹ ਪੈਸੇ ਦੀ ਲਾਲਚ, ਦੋ ਹੀ ਗੱਲਾਂ ਹੋ ਸਕਦੀਆਂ ਹੈਗੀਆਂ। ਮੈਂ ਤਾਂ ਕਹਿੰਦਾ ਕਿ ਇਹ ਪੈਸੇ ਦੀ ਲਾਲਚ ਸੀਗੀ, ਕਿਉਂਕਿ ਛੁੱਟੀ ਵਾਲੇ ਦਿਨ ਐਤਵਾਰ ਆ ਕੇ ਥਰੈਟੀਕਲੀ ਫੋਰਸੇਵਲੀ ਪੈਸਾ ਡਿਮਾਂਡ ਕਰਨਾ ਇਹ ਕਾਨੂੰਨ ਦੀ ਬਿਲਕੁਲ ਇੱਕ ਉਲੰਘਣਾ ਹੈਗੀ ਹੈ। ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਉਹਦੇ 'ਚ ਵੀਡੀਓ 'ਚ ਮਾਰਨ ਦਾ ਸੀਨ ਆ ਰਿਹਾ, ਉਸ ਤੋਂ ਬਾਅਦ ਭੱਦੀ ਭਾਸ਼ਾ ਪ੍ਰਯੋਗ ਕਰਨ ਦਾ ਵੀ, ਜਿਹਦੇ 'ਚ ਗਾਲ ਕੱਢਣ ਦਾ ਸੀ? ਨਹੀਂ, ਮੈਂ ਅਪਸ਼ਬਦ ਕੋਈ ਨਹੀਂ ਬੋਲਿਆ, ਅਪਸ਼ਬਦ ਨਹੀਂ ਬੋਲਿਆ। ਮੈਂ ਉਹਨੂੰ ਪੁਸ਼ ਕੀਤਾ, ਪੁੱਲ ਕੀਤਾ, ਉਹਨੂੰ ਰੋਕਿਆ, ਭੱਦੀ ਭਾਸ਼ਾ ਮੈਂ ਬਿਲਕੁਲ ਨਹੀਂ ਬੋਲੀ। ਉਹ ਬਾਇਲਰ 'ਚ ਤੁਸੀਂ ਬੇਸ਼ੱਕ ਚੈੱਕ ਕਰ ਲਓ, ਉਹਦੇ 'ਚ ਗਾਲ ਕੱਢਦਾ ਆ ਰਿਹਾ ਕਿ ਤੁਸੀਂ ਫੋਟੋ ਖਿੱਚੋ, ਇਸ ਦੀ ਗਾਲ ਕੱਢ ਕੇ ਗਿਆ ਇਹ ਵੀ? ਨਹੀਂ, ਮੈਂ ਇਹ ਜ਼ਰੂਰ ਕਿਹਾ ਕਿ ਨਗਰ ਨਿਗਮ ਦੇ ਵਿੱਚ ਜਿਹੜੇ ਭ੍ਰਿਸ਼ਟਾਚਾਰੀ ਅਫਸਰ ਹੈਗੇ ਨੇ, ਇਹਨਾਂ ਨੂੰ ਨੱਥ ਪਾਓ, ਇਹਨਾਂ ਨੇ ਸ਼ਹਿਰ ਦਾ ਬੇੜਾ ਗਰਕ ਕਰ ਦਿੱਤਾ ਹੈਗਾ। ਇਹ ਕੋਈ ਭੱਦੀ ਸ਼ਬਦ ਨਹੀਂ ਹੈਗਾ, ਬੇੜਾ ਗਰਕ ਕਹਿਣਾ ਇਹ ਭੱਦੀ ਸ਼ਬਦ ਨਹੀਂ ਕਹਿਲਾਉਂਦਾ। ਇਹਨਾਂ ਨੇ ਵਾਕਈ ਖਾ ਲਿਆ, ਸ਼ਹਿਰ ਨੂੰ ਲੁੱਟ ਕੇ ਖਾ ਲਿਆ ਹੈਗਾ। ਜਿੰਦੀ ਜ਼ਿਆਦਾ ਮਿਸਾਲ, ਉੱਥੇ ਪ੍ਰਤਾਪ ਬਾਗ ਜਿੱਥੇ ਕੱਲ੍ਹ ਇਹ ਘਟਨਾ ਹੋਈ ਹੈ, ਉੱਥੇ ਨੇ 2 ਮੰਜ਼ਿਲ ਵਾਲਾ ਐਂਟਰ ਪਵਾ ਤਾ, ਜਿਹੜੀ ਕਿ ਉੱਥੇ ਮੇਰਾ ਖਿਆਲ ਗੱਡੀ ਲਿਆਏ ਓਪਨਲੀ ਉਹਨਾਂ ਨੇ ਲੈਂਟਰ ਪਾਇਆ। ਮੇਰੇ 5 ਪੀਰ ਚੌਂਕ 'ਚ ਡਾਕਟਰ ਬੌਰੀ ਦੀ ਦੁਕਾਨ ਹੈ, ਰਾਜਧਾਨੀ ਇਲੈਕਟ੍ਰੀਕਲ ਦੇ ਬਿਲਕੁਲ ਨਾਲ ਹੈ, ਉੱਥੇ ਇਹਨੇ 2 ਮੰਜ਼ਿਲਾਂ ਬਿਲਡਿੰਗ ਦਾ ਲੈਂਟਰ ਪਵਾ ਤਾ। ਅੱਡਾ ਹੁਸ਼ਿਆਰਪੁਰ 'ਚ ਹੈਪੀ ਜਿਹੜਾ ਇੱਕ ਹੈਗਾ, ਇੱਕ ਬਹੁਤ ਵੱਡਾ ਹੈ, ਬੜੇ ਉਹਨਾਂ 'ਤੇ ਕੇਸਿਸ ਹੈਗੇ ਨੇ, ਅਤੇ ਉਹਨਾਂ ਦਾ 3 ਮੰਜ਼ਿਲਾਂ ਬਿਲਡਿੰਗ ਲੈਂਟਰ ਪਵਾ ਤਾ। ਇਹ ਕਿੱਦਾਂ, ਕਿਹਦੀ ਬਲੈਸਿੰਗ ਨਾਲ ਪੈ ਰਿਹਾ ਹੈਗਾ, ਵਿਦ ਦਾ ਬਲੈਸਿੰਗ ਆਫ ਪੋਲੀਟੀਕਲ ਆਦਮੀ ਜਾਂ ਪੈਸੇ ਦੀ? ਮੈਂ ਤਾਂ ਰਿਸ਼ਵਤਖੋਰੀ 'ਤੇ ਹੀ ਦੋਸ਼ ਦਿੰਦਾ, ਰਿਸ਼ਵਤਖੋਰੀ ਹੋਈ ਹੈ, ਬੜੀ ਹਾਈ ਲੈਵਲ 'ਤੇ ਹੋਈ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮੇਅਰ ਸਾਹਿਬ ਨੂੰ ਇਹ ਰਿਕੁਐਸਟ ਕਰੂੰਗਾ, ਮੇਅਰ ਸਾਹਿਬ ਤੁਸੀਂ ਵੀ ਮੇਰੇ ਸਾਥੀ ਰਹੇ ਹੋ, ਮੈਂ ਵੀ ਆਪਣੇ ਸਟੇਟਸ ਨੂੰ ਮੁੱਖ ਰੱਖਦਾ ਹੋਇਆ ਐਜ ਏ ਸਾਬਕਾ ਮੇਅਰ ਤੁਹਾਨੂੰ ਰਿਕੁਐਸਟ ਕਰਦਾ ਹੈਗਾ, ਇਹਦੀ ਪੂਰੀ ਛਾਣਬੀਨ ਕੀਤੀ ਜਾਵੇ। ਜਿਹੜੀ ਪ੍ਰਸ਼ਾਸਨ ਨੇ, ਪੁਲਿਸ ਵਾਲਿਆਂ ਨੇ ਵਿਦਆਊਟ ਐਨੀ ਇਨਵੈਸਟੀਗੇਟਿੰਗ ਮੇਰੇ 'ਤੇ FIR ਕੀਤੀ ਹੈ, ਉਹਦੀ ਮੈਂ ਸਖਤ ਵਿਰੋਧਤਾ ਕਰਦਾ ਹੈਗਾ। ਕਮ ਸੇ ਕਮ ਤੁਸੀਂ ਇੰਨਾ ਤਾਂ ਦੇਖ ਲਓ ਕਿ ਇਹ ਜਗ੍ਹਾ ਜਿਹੜੀ ਹੈਗੀ ਹੈ ਸਰਕਾਰੀ ਹੈ ਜਾਂ ਨਹੀਂ ਸਰਕਾਰੀ ਹੈਗੀ ਹੈ। ਹਾਂ, ਮੈਂ ਬੋਲਿਆ, ਭਾਵੁਕ ਹੋ ਗਏ, ਅਜੇ ਸੀਨੀਅਰ ਸਿਟੀਜ਼ਨ, ਮੈਨੂੰ ਤਾਂ ਗੁੱਸਾ ਆਇਆ ਉਦੋਂ ਜਦੋਂ ਇਹਨੇ ਔਰਤ ਨੂੰ ਪੁਸ਼ ਕਰਕੇ ਕਿ 10,000 ਰੁਪਇਆ ਦਿੰਦੀ ਹੈ ਕਿ ਤੂੰ ਨਹੀਂ ਦਿੰਦੀ ਪਈ, ਉਹ ਮੈਂ ਗੁੱਸਾ ਆਇਆ। ਉਹਦੇ 'ਚ ਮੈਂ ਇਹਨੂੰ ਪੁਸ਼ ਕੀਤਾ, ਪੁੱਲ ਕੀਤਾ, ਇਹਦੇ ਕੱਪੜੇ ਬਨੈਣ ਤੋਂ ਰੋਕਿਆ 3 ਫੁੱਟ ਗਲੀ ਦੇ ਵਿੱਚ, ਕਿਉਂਕਿ ਇਹਨੇ ਅਪਸ਼ਬਦ ਮੈਨੂੰ ਵੀ ਮਿਸਬਿਹੇਵ ਮੇਰੇ ਨਾਲ ਵੀ ਕੀਤੀ ਹੈ। ਤਦੀ ਮੈਨੂੰ ਗੁੱਸਾ ਆਇਆ, ਮੈਂ ਤਦੀ ਭਾਵੁਕ ਹੋਇਆ, ਕੋਈ ਮੈਂ ਅਪਸ਼ਬਦ ਕੋਈ ਗਾਲੀ ਗਲੋਚ ਨਹੀਂ ਕੀਤਾ। ਮੈਂ ਤੁਹਾਡੇ ਮਾਧਿਅਮ ਤੋਂ ਚਾਹੁੰਦਾ ਕਿ ਇਹਦੀ ਫੁੱਲੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜਾ ਵੀ ਦੋਸ਼ੀ ਹੈ ਉਹਦੇ 'ਤੇ ਐਕਸ਼ਨ ਆਉਣਾ ਚਾਹੀਦਾ, ਨਹੀਂ ਤਾਂ ਮੈਂ ਤਾਂ ਲੀਗਲੀ ਕੋਰਟ ਦਾ ਦਰਵਾਜ਼ਾ ਖੜਕਾਊਂਗਾ ਹੀ ਕਿ ਨਗਰ ਨਿਗਮ ਮਾਲਕੀ ਇਹ ਸਾਬਤ ਕਰੇ। ਮੈਂ ਨਹੀਂ ਤਾਂ ਜਿਹੜਾ ਬ੍ਰਾਹਮਣ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਮੈਂ ਉਹਨਾਂ ਨਾਲ ਖੜ੍ਹਾ, ਮੈਂ ਆਪਣੇ ਇਲਾਕੇ ਦੇ ਨਾਲ ਖੜ੍ਹਾ, ਮੈਂ ਆਪਣੇ ਜਲੰਧਰ ਵਾਸੀਆਂ ਦੇ ਨਾਲ ਖੜ੍ਹਾ ਰਹੂੰਗਾ। ਅਲਮਾਗੇ ਇਹ ਮੈਨੂੰ ਪਤਾ ਜਗ੍ਹਾ ਇਹਨਾਂ ਦੀ ਮਾਲਕੀ ਹੈਗੀ ਹੈ, ਇਹ 'ਚ ਨਗਰ ਨਿਗਮ ਦੀ ਕੋਈ ਵੀ ਮਾਲਕੀ ਨਹੀਂ ਸ਼ੋਅ ਹੁੰਦੀ ਪਈ। ਮੈਂ ਵੀ ਸ਼ਹਿਰ ਦਾ ਮੇਅਰ ਰਿਹਾ, ਜਗਦੰਬੇ ਪਾਰਕ ਇੱਥੇ ਬਣਵਾਇਆ, ਟਿਊਬਵੈੱਲ ਲਗਾਇਆ, CC ਫਲੋਰਿੰਗ ਕਰਵਾਈ,
ਅਤੇ ਕੋਈ ਐਸੀ ਗੱਲ ਨਹੀਂ, ਦੁਕਾਨਾਂ ਬਣੀਆਂ ਹੋਈਆਂ, ਰਿਹਾਇਸ਼ ਹੋਈ ਹੈਗੀ ਆ ਮੇਰੇ ਇਲਾਕੇ ਦੀ। ਪਿਤਾ ਜੀ ਮੇਰੇ 40 ਸਾਲ ਮਿਊਂਸੀਪਲ ਕਮਿਸ਼ਨਰ ਰਹੇ, ਉਸ ਤੋਂ ਬਾਅਦ ਮੈਂ ਸ਼ਹਿਰ ਦਾ ਮੇਅਰ ਬਣਿਆ, ਉਹ ਤੋਂ ਮੇਰੇ ਛੋਟੇ ਭਰਾ ਇੰਦਰ ਸਿੰਘ ਸਹਿਗਲ ਦੇ ਘਰੋਂ ਸੁਮਨ ਸਹਿਗਲ ਪਾਰਸ਼ਦ ਬਣੀ। ਕਦੀ ਕੋਈ ਐਸੀ ਹਲਚਲ ਨਹੀਂ ਹੋਈ, ਨਾ ਜਾਣੇ ਇੰਸਪੈਕਟਰ ਨੂੰ ਕਿਸ ਤਰ੍ਹਾਂ ਪ੍ਰਵੋਕ ਕੀਤਾ ਹੋਇਆ ਸੀਗਾ ਪੋਲੀਟੀਕਲੀ ਜਾਂ ਉਹ ਪੈਸੇ ਦੀ ਲਾਲਚ, ਦੋ ਹੀ ਗੱਲਾਂ ਹੋ ਸਕਦੀਆਂ ਹੈਗੀਆਂ। ਮੈਂ ਤਾਂ ਕਹਿੰਦਾ ਕਿ ਇਹ ਪੈਸੇ ਦੀ ਲਾਲਚ ਸੀਗੀ, ਕਿਉਂਕਿ ਛੁੱਟੀ ਵਾਲੇ ਦਿਨ ਐਤਵਾਰ ਆ ਕੇ ਥਰੈਟੀਕਲੀ ਫੋਰਸੇਵਲੀ ਪੈਸਾ ਡਿਮਾਂਡ ਕਰਨਾ ਇਹ ਕਾਨੂੰਨ ਦੀ ਬਿਲਕੁਲ ਇੱਕ ਉਲੰਘਣਾ ਹੈਗੀ ਹੈ। ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਉਹਦੇ 'ਚ ਵੀਡੀਓ ਦੇ ਵਿੱਚ ਮਾਰਨ ਦਾ ਸੀਨ ਆ ਰਿਹਾ, ਉਸ ਤੋਂ ਬਾਅਦ ਭੱਦੀ ਭਾਸ਼ਾ ਪ੍ਰਯੋਗ ਕਰਨ ਦਾ ਵੀ, ਜਿਹਦੇ 'ਚ ਗਾਲ ਕੱਢਣ ਦਾ ਸੀ? ਨਹੀਂ, ਮੈਂ ਅਪਸ਼ਬਦ ਕੋਈ ਨਹੀਂ ਬੋਲਿਆ, ਅਪਸ਼ਬਦ ਨਹੀਂ ਬੋਲਿਆ। ਮੈਂ ਉਹਨੂੰ ਪੁਸ਼ ਕੀਤਾ, ਪੁੱਲ ਕੀਤਾ, ਉਹਨੂੰ ਰੋਕਿਆ। ਭੱਦੀ ਭਾਸ਼ਾ ਮੈਂ ਬਿਲਕੁਲ ਨਹੀਂ ਬੋਲੀ, ਉਹ ਬਾਇਲਰ 'ਚ ਤੁਸੀਂ ਬੇਸ਼ੱਕ ਚੈੱਕ ਕਰ ਲਓ। ਉਹਦੇ 'ਚ ਗਾਲ ਕੱਢਦਾ ਆ ਰਿਹਾ ਕਿ ਤੁਸੀਂ ਫੋਟੋ ਖਿੱਚੋ, ਇਸ ਦੀ ਗਾਲ ਕੱਢ ਕੇ ਗਿਆ ਇਹ ਵੀ? ਨਹੀਂ ਨਹੀਂ ਨਹੀਂ, ਮੈਂ ਇਹ ਜ਼ਰੂਰ ਕਿਹਾ ਕਿ ਨਗਰ ਨਿਗਮ ਦੇ ਵਿੱਚ ਜਿਹੜੇ ਭ੍ਰਿਸ਼ਟਾਚਾਰੀ ਅਫਸਰ ਹੈਗੇ ਨੇ, ਇਹਨਾਂ ਨੂੰ ਨੱਥ ਪਾਓ, ਇਹਨਾਂ ਨੇ ਸ਼ਹਿਰ ਦਾ ਬੇੜਾ ਗਰਕ ਕਰ ਦਿੱਤਾ ਹੈਗਾ। ਇਹ ਕੋਈ ਭੱਦੀ ਸ਼ਬਦ ਨਹੀਂ ਹੈਗਾ, ਬੇੜਾ ਗਰਕ ਕਹਿਣਾ ਇਹ ਭੱਦੀ ਸ਼ਬਦ ਨਹੀਂ ਕਹਿਲਾਉਂਦਾ। ਇਹਨਾਂ ਨੇ ਵਾਕਈ ਖਾ ਲਿਆ, ਸ਼ਹਿਰ ਨੂੰ ਲੁੱਟ ਕੇ ਖਾ ਲਿਆ ਹੈਗਾ। ਜਿੰਦੀ ਜ਼ਿਆਦੀ ਮਿਸਾਲ, ਉੱਥੇ ਪ੍ਰਤਾਪ ਬਾਗ ਜਿੱਥੇ ਕੱਲ੍ਹ ਇਹ ਘਟਨਾ ਹੋਈ ਹੈ, ਉੱਥੇ ਨੇ 2 ਮੰਜ਼ਿਲਾਂ ਵਾਲਾ ਐਂਟਰ ਪਵਾ ਤਾ, ਜਿਹੜੀ ਕਿ ਉੱਥੇ ਮੇਰਾ ਖਿਆਲ ਗੱਡੀ ਲਿਆਏ, ਓਪਨਲੀ ਉਹਨਾਂ ਨੇ ਲੈਂਟਰ ਪਾਇਆ। ਮੇਰੇ 5 ਪੀਰ ਚੌਂਕ 'ਚ ਡਾਕਟਰ ਬੌਰੀ ਦੀ ਦੁਕਾਨ ਹੈ, ਰਾਜਧਾਨੀ ਇਲੈਕਟ੍ਰੀਕਲ ਦੇ ਬਿਲਕੁਲ ਨਾਲ ਹੈ, ਉੱਥੇ ਇਹਨੇ 2 ਮੰਜ਼ਿਲਾਂ ਬਿਲਡਿੰਗ ਦਾ ਲੈਂਟਰ ਪਵਾ ਤਾ। ਅੱਡਾ ਹੁਸ਼ਿਆਰਪੁਰ 'ਚ ਹੈਪੀ ਜਿਹੜਾ ਇੱਕ ਹੈਗਾ, ਇੱਕ ਬਹੁਤ ਵੱਡਾ ਹੈ, ਬੜੇ ਉਹਨਾਂ 'ਤੇ ਕੇਸਿਸ ਹੈਗੇ ਨੇ, ਅਤੇ ਉਹਨਾਂ ਦਾ 3 ਮੰਜ਼ਿਲਾਂ ਬਿਲਡਿੰਗ ਲੈਂਟਰ ਪਵਾ ਤਾ। ਇਹ ਕਿੱਦਾਂ, ਕਿਹਦੀ ਬਲੈਸਿੰਗ ਨਾਲ ਪੈ ਰਿਹਾ ਹੈਗਾ, ਵਿਦ ਦਾ ਬਲੈਸਿੰਗ ਆਫ ਪੋਲੀਟੀਕਲ ਆਦਮੀ ਜਾਂ ਪੈਸੇ ਦੀ? ਮੈਂ ਤਾਂ ਰਿਸ਼ਵਤਖੋਰੀ 'ਤੇ ਹੀ ਦੋਸ਼ ਦਿੰਦਾ, ਰਿਸ਼ਵਤਖੋਰੀ ਹੋਈ ਹੈ, ਬੜੀ ਹਾਈ ਲੈਵਲ 'ਤੇ ਹੋਈ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮੇਅਰ ਸਾਹਿਬ ਨੂੰ ਇਹ ਰਿਕੁਐਸਟ ਕਰੂੰਗਾ, ਮੇਅਰ ਸਾਹਿਬ ਤੁਸੀਂ ਮੇਰੇ ਸਾਥੀ ਰਹੇ ਹੋ, ਮੈਂ ਵੀ ਆਪਣੇ ਸਟੇਟਸ ਨੂੰ ਮੁੱਖ ਰੱਖਦਾ ਹੋਇਆ ਐਜ਼ ਏ ਸਾਬਕਾ ਮੇਅਰ ਤੁਹਾਨੂੰ ਰਿਕੁਐਸਟ ਕਰਦਾ ਹੈਗਾ, ਇਹਦੀ ਪੂਰੀ ਛਾਣਬੀਨ ਕੀਤੀ ਜਾਵੇ, ਜਿਹੜੀ ਪ੍ਰਸ਼ਾਸਨ ਨੇ ਪੁਲਿਸ ਵਾਲਿਆਂ ਨੇ ਵਿਦਆਊਟ ਐਨੀ ਇਨਵੈਸਟੀਗੇਟਿੰਗ। ਜੇ ਜੋ ਗੱਲ ਕੇ ਜੋ ਮਾਮ ਹੋਇਆ ਹੈ, ਮਿਸਬਿਹੇਵ ਕੀਤਾ ਗਿਆ ਬਿਲਡਿੰਗ ਇੰਸਪੈਕਟਰ ਕੇ ਸਾਥ, ਪੂਰ ਮੇਅਰ ਸੁਰੇਸ਼ ਸਹਿਗਲ ਦੁਆਰਾ, ਸਰ ਕਿਆ ਐਕਸ਼ਨ ਲਿਆ ਸਰ ਕਾਰਪੋਰੇਸ਼ਨ? ਇਹ ਸਾਡਾ ਕੋਗਨੀਜੈਂਸ ਵਿੱਚ ਆ ਗਿਆ ਹੈ, ਤਾਂ ਅਸੀਂ ਡਿਸਕਸ ਵੀ ਕਰ ਲਿਆ ਹੈ, ਇਹਦੇ ਵਿੱਚ FIR ਲੌਜ ਹੋ ਚੁੱਕੀ ਹੈ। ਹਾਂ, ਅਸੀਂ ਇਸ ਨੂੰ ਪੂਰਾ ਸਖਤੀ ਨਾਲ ਪਰਸੂ ਕਰਾਂਗੇ, ਔਰ ਮੈਂ ਉਹਦਾ ਫਾਈਲ ਵੀ ਹੁਣ ਜਿਹੜਾ ਹੈ ਪੈਰੂਜ਼ਲ ਲਈ ਮੰਗਾ ਲਿਆ ਹੈ ਕਿ ਉਹਦੇ ਵਿੱਚ ਉਹਨਾਂ ਨੇ ਕੀ ਵਾਇਲੇਸ਼ਨ ਕੀਤਾ ਹੋਇਆ ਹੈ, ਉਹਦੇ ਬਾਅਦ ਜਿਹੜਾ ਹੈ ਉਹਦੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਸਰ ਕੋਈ ਕੰਪਲੇਂਟ ਵੀ ਲੌਜ ਹੋਈ? ਹਾਂ, FIR ਲੌਜ ਹੋ ਚੁੱਕੀ ਹੈ ਇਹਦੇ ਵਿੱਚ। ਸਰ, ਨਗਰ ਨਿਗਮ ਦਫ਼ਤਰ ਦੇ ਵਿੱਚ ਕੰਪਲੇਂਟ ਆ ਰਹੀ ਸੀ ਕਿ ਜਿਹੜਾ ਹੈਗਾ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਜਾ ਰਿਹਾ, ਔਰ ਇਸ ਦੇ ਨਾਲ ਹੀ ਕਿ ਇਲੀਗਲ ਕੰਸਟਰਕਸ਼ਨ ਜਿਹੜੀ ਆ ਉਹ ਉੱਥੇ ਕੀਤੀ ਜਾ ਰਹੀ ਹੈ। ਉਹਦੇ ਰਿਗਾਰਡਿੰਗ ਅਸੀਂ ਆਪਣੇ ਚਲਾਨ ਵੀ ਇਸ਼ੂ ਕੀਤੇ, ਨੋਟਿਸ ਉਹਨਾਂ ਨੂੰ ਦਿੱਤੇ, ਵਿੱਚ ਉਹਨੇ ਕੰਮ ਵੀ ਰੋਕਿਆ, ਲੇਕਿਨ ਫਿਰ ਵੀ ਉਹ ਜਿਹੜਾ ਹੈਗਾ ਸਾਨੂੰ ਕੰਪਲੇਂਟ ਲਗਾਤਾਰ ਆ ਰਹੀ ਸੀ ਕਿ ਉੱਥੇ ਦਿਨੇ ਕੰਮ ਨਹੀਂ ਕਰਦੇ ਉਹ, ਰਾਤ ਨੂੰ ਕੰਮ ਕਰਦੇ ਅਤੇ ਛੁੱਟੀ ਵਾਲੇ ਦਿਨ ਕੰਮ ਕਰਦੇ। ਅਤੇ ਅਸੀਂ ਆਪਣਾ ਜਿਹੜਾ ਹੈਗਾ ਫਿਰ ਮੌਕਾ ਚੈੱਕ ਕੀਤਾ, ਜਿੱਥੇ ਪਾਇਆ ਗਿਆ ਕਿ ਵਾਕਈ ਉੱਥੇ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ, ਜਿਸ ਨੂੰ ਰੋਕਣ ਵਾਸਤੇ ਉਹਨਾਂ ਨੂੰ ਕਿਹਾ ਗਿਆ, ਲੇਕਿਨ ਉਹਨਾਂ ਵੱਲੋਂ ਪੂਰੀ ਜਿਹੜਾ ਹੈਗਾ ਬਦਤਮੀਜ਼ੀ ਨਾਲ, ਪੂਰੀ ਤੈਸ਼ ਦੇ ਨਾਲ ਕੰਮ ਨਾ ਰੋਕਣ ਦਾ ਗਿਆ, ਅਤੇ ਨਾਲ ਹੀ ਉਹਨਾਂ ਨੇ ਉੱਥੇ ਜਿਹੜਾ ਹੈਗਾ ਫੋਨ ਕਰਕੇ ਸੁਰੇਸ਼ ਸਹਿਗਲ ਨੂੰ, ਸ਼੍ਰੀ ਸੁਰੇਸ਼ ਸਹਿਗਲ ਨੂੰ ਬੁਲਾ ਲਿਆ, ਅਤੇ ਉਹਨਾਂ ਨੇ ਮੇਰੇ 'ਤੇ ਜਿਹੜਾ ਹੈਗਾ ਹਮਲਾ ਕਰ ਦਿੱਤਾ, ਅਤੇ ਕੋਈ ਵੀ ਗੱਲ ਨਹੀਂ ਕੀਤੀ, ਬਟ ਉਹਨਾਂ ਨੇ ਹਮਲਾ ਹੀ ਕੀਤਾ, ਕੁੱਟਮਾਰ ਕਰਨੀ ਸ਼ੁਰੂ ਕਰਤੀ, ਇੱਕ ਸੁਨਮੁੱਖੀ ਕੀਤੀ, ਮਤਲਬ ਕੋਈ ਗੱਲ ਨਹੀਂ ਸੁਣੀ। ਇਹ ਤੋਂ ਬਾਅਦ ਮਤਲਬ ਇਹ ਜਿੱਦਾਂ ਜਾਨਵਰਾਂ ਵਾਲਾ ਸਲੂਕ ਸੀ ਨਾ, ਉਹ ਸੀ, ਕੋਈ ਗੱਲਬਾਤ ਨਹੀਂ, ਕੋਈ ਗੱਲ ਕਰਨੀ ਚਾਹੀਦੀ ਜਾਂ ਕੀ ਹੈ ਕੀ ਨਹੀਂ ਹੈ, ਮਸਲਾ ਕੀ ਹੈ, ਉਹ ਕੋਈ ਨਹੀਂ। ਲੇਕਿਨ ਉਹਨਾਂ ਨੇ ਇੱਦਾਂ ਦਾ ਮਤਲਬ ਕਿ ਜੋ ਕਿ ਕਦੀ ਸੋਚਿਆ ਵੀ ਨਹੀਂ ਸੀ, ਉਹ ਚੀਜ਼ ਹੋਈ। ਸਰ, ਉਹਨਾਂ ਨੇ ਕਿਹੜੇ ਆਰੋਪ ਲਗਾਇਆ ਤੁਹਾਡੇ ਤੇ? ਰਿਸ਼ਵਤ ਦਿੱਤੀ ਹੈਗੀ? ਸਭ ਬੇਬੁਨਿਆਦ ਹੈ।
वेरीफिकेशन जी है भी चल रही थी लेकिन जिन प्रोसैस के चलते चलते उन्होंने जो सारा जो काम किया उ इलीगल ही कर रहे थे कोई परमिशन नहीं ली कुछ नहीं किया मैनू जो बस यही चीज़ करते ही क्योंकि मैं उन्होंने मना किया चंगी तरह उन्होंने मना किया काम रोकिया उन्होंने करन तो वह मेरे नाल जिहड़ा है उन्होंने ये सारा मेरे नाल हथों पाई होए कसूनमुखी की गला घुटिया और मतलब कि इस तरह किया कि जिस कितने भी मेरे सट लग सकती सी पूरी उन्होंने मतलब बदमाशी के नाल मेरे से हमला किया। मैं बिल्डिंग इंस्पैक्टर असी अपने वालों जोड़ा है एक रिटन स्टेटमेंट दे रहे हैं कमिश्नर साहब न तो कानूनी कार्रवाई करने वास्ते असं रिकमेंड कर रहे हैं। पेन उन देख लेता है कॉग्निजेंस आ गया है तो असं डिस्कस भी कर लिया है ये एफ आई आर लॉज हो चुकी है। हाँ असं इस पूरा सख्ती परसू करा और मैं वह फाइल भी हूँ जोड़ा है पेरूजल मंगा लिया है कि उन्होंने की वायलेशन किया हुआ है बाद जो है उन्होंने उत्ते सख्त कार्रवाई की जाएगी। हाँ एफ आई आर लॉज हो चुकी है। ये सर ये देखने में आ रहा है कि इससे पहले भी एक मौजूदा विधायक द्वारा आईएएस ऑफिसर के साथ मिसबिहेव किया गया था अभी बिल्डिंग इंस्पेक्टर के साथ सर कई बिल्डिंगों के अफसरों पर ऐसे का ये लगातार कॉर्पोरेशन लगातार कॉर्पोरेशन के जो अधिकारी हैं उनके साथ मिसबिहेव हो रहा है क्या वजह क्या कारण क्या है? नहीं ये लगता है कि कुछ लैप्सेस होगा उस दे इस तरह से हो रहा है लेकिन इस बड़ा असी सख्ती और गंभीरता नाल असी जड़ा है टैकल करांगे। सर देखने में आ रहा है आम पब्लिक जो है आम पब्लिक लगा लें या विधायक लगा लें कॉर्पोरेशन का पूरा सहयोग नहीं कर रहे क्या बात इस पर? नहीं बेसिकली जड़ा है रूल ऑफ लॉ इंप्लीमेंट करने कुछ समय के जड़ा है नहीं हो पाया होगा तो जो असं रूल ऑफ लॉ एनफोर्स करने की कोशिश कर रहे हैं लोगों ग्रीवेंसेस आ रहे हैं लेकिन ये कि रूल ऑफ लॉ असं एनफोर्स करा सर बिल्डिंग विभाग की ब्रांच है कि हाउस बैठक के उसके अलावा भी जो देखो बिल्डिंग विभाग के नाल ही है वाकई ब्रांचिस है उन्होंने अभी तक कभी कोई ना हाथापाई ना कोई सर विधायक वालों बिल्डिंग डिपार्टमेंट न गलत शब्द भी बोले जाते हैं हाउस मीटिंग के उसके बारे की एक्शन विधायक तो हाउस की मीटिंग में आते नहीं है तो आपका क्वेश्चन जो है गलत हैगा। हाँ इस इशू जो है असं टेकअप किया हुआ है और जो है अनपार्लियामेंटरी लैंग्वेज किसी के खिलाफ भी यूज़ करना जो है वो चंगा नहीं लगता। हो सकता है कोई मैं नहीं कहता कि सारे जो है चंगे हैं या सारे माड़े हैं साढ़े बीच भी कोई ब्लैक शिप होगा तो देर शुड नॉट बी एनी जनरलाइजेशन और जड़ा भी बंदे दोष करते हैं या अपना काम चंगी तरह ना नहीं करते हैं उसमें डील करने का और भी तरीका हैगा रादर दैन यूजिंग अन पार्लियामेंट्री लैंगुएज वी कैन प्रोसीड फॉर डिसिप्लिन प्रोसीडिंग्स। तो ये जड़ा है असी रूल ऑफ लॉ और जड़ा है डिपार्टमेंटल जड़ा है एक्शन दोनों जड़ा है असी बड़ा सख्ती नाल यूज़ करांगे। बिल्डिंग ब्रांच में इट इज़ नॉट लिमिटेड टू बिल्डिंग ब्रांच इट इज़ लिमिटेड टू ऑल द ब्रांचेस।